ਰਾਜਮਾ ਬਣਾਉਣ ਦੇ ਲਈ ਸਭ ਤੋਂ ਪਹਿਲੇ ਤੁਸੀਂ ਰਾਜਮਾ ਨੂੰ ਭਿਓ ਲਓ, ਠੀਕ ਹੈ। ਉਸ ਤੋਂ ਬਾਅਦ ਤੇਲ ਲਓ, 'ਚ ਕੜਾਈ ਦੇ ਵਿੱਚ ਪਿਆਜ਼ ਪਾਓ ਅਤੇ ਫਿਰ ਅਦਰਕ ਲਸਣ ਦਾ ਪੇਸਟ ਪਾਓ। ਮੈਂ ਤਾਂ ਪੇਸਟ ਪਾ ਤਾ, ਤੁਸੀਂ ਦੂਜਾ ਵੀ ਪਾ ਸਕਦੇ ਹੋ। ਅਤੇ ਟਮਾਟਰ ਦੀ ਪਿਊਰੀ ਪਾਓ, ਮਿਰਚਾਂ ਪਾਓ, ਦੈਨ ਉਹਦੇ ਵਿੱਚ ਮਸਾਲੇ ਪਾਓ। ਜਦੋਂ ਥੋੜ੍ਹਾ ਓਇਲ ਛੱਡ ਜੇ, ਹਲਦੀ, ਕਿਚਨ ਕਿੰਗ, ਰੈੱਡ ਚਿੱਲੀ ਐਂਡ ਸੋਲਟ ਜਿਹੜਾ ਤੁਹਾਨੂੰ ਵਧੀਆ ਲੱਗਦਾ। ਉਸ ਤੋਂ ਬਾਅਦ ਜੋ ਸਾਰੇ ਮਿਕਸ ਹੋ ਜਾਣ ਮਸਾਲੇ, ਫਿਰ ਤੁਸੀਂ ਰਾਜਮਾ ਪਾਓ। ਰਾਜਮਾ ਪਾਉਣ ਤੋਂ ਬਾਅਦ ਉਹਦੇ ਵਿੱਚ ਪਾਣੀ ਪਾਓ ਜਿੰਨਾ ਕੁ ਤੁਹਾਨੂੰ ਚਾਹੀਦੀ ਹੈ ਗ੍ਰੇਵੀ। ਅਤੇ ਫਿਰ ਉਸ ਤੋਂ ਬਾਅਦ ਢੱਕਣ ਨੂੰ ਢੱਕ ਦਿਓ ਅਤੇ 8 ਵਿਸਲ ਦਵਾਓ। ਉਸ ਤੋਂ ਬਾਅਦ ਖੋਲ੍ਹੋ ਅਤੇ ਬਹੁਤ ਵਧੀਆ ਰਾਜਮਾ ਬਣਨਗੇ, ਬਹੁਤ ਈਜ਼ੀ ਤਰੀਕੇ ਨਾਲ।